یار یہ جاب اصل مندر گیا ہے شباب الحسین یا حجاب سیدا یا سکھن مسوم یا حبیب اللہ ادرکنی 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 فی سبیل اللہ یا والی ولایت ادرکنی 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 فی سبیل اللہ یا حسین ابن علی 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 والی جنت شان تے بعد بلند صلوات آمین خاندان سیدہ تے بہت بلند صلوات بندے چوکے بیٹھے ہو کوشش کرو صلوات ان پڑھو جو اللہ حکم دیتا ہے آل محمد تے درود کے بعد ولی الاسر مولا دے زور و سلامتی دی خاطر دے سردار دا جتنا دل تڑپدا ہے جتنا دل مچلدا ہے اتنی بلند صلوات نائج وزر اکرام اقبال حسین دے ماتمی ردار مرندر وی سید ہوندی ارال تین شاہد علی اکبر بادشاہ دے تیب و طاہر بابے دی تیب و طاہر علیہ انصاف کر کے اُدھے تھلو رزق اکٹھا کرنا لے لسٹن میں اپنا نام درج کرا یہاں سے پاس دے شکار میں انہوں نے لگل نہیں لڑے مکمل مجلس سے حاضر ہو صدر فضیلت دی جملہ ماتم دا کے بڑے بھائی دے حوالے ممبر کرا بابا جی میں آغاز کروں پہلا جملہ اور اس سے تو اندازہ لگ جا سی جو کتنی دیر دن تیرے چہرے کی زیارت کر کے ممبر دی بارگاہ وچ کھڑا رہنا چاہیے صدر نشین بزم زیر نظام یعنی میم رحم دے راج دی عظیم رات جس نوں مسلمان معراج آندے علی اور محمد درمیان حجاب بننے والی چادر دے ہیٹ ہونے والا پتن پاک دا پہلا نوری اجلاس دے بابا جڑے توجہ جو ہستیاں گنی ہے جس میں محمد علی حسن حسین ایک بار پھر رکھاں تاکہ ٹردے بندے بہ جاون محمد علی حسن حسین بابا جی چار حجت خدا ہستیاں دی موجودگی دے اندر جڑی مقدرات عصمت بی بی حجت الہیہ دی یونیورسٹی دی صدارت کرے اس نو زمین علی فاطمہ اور عرش علی بتول دے میرے مالک واسطے رکھنا نہ بابا سونا ماحول اپنا کر لوے رل مل کے مالک کا نام چا لوے اس بی بی نو زمین علی چند میں دل رکھی فاطمہ اور عرش علی بطول ادم چار جملے میں فضیلت دیا کہ ستر ماتم دی تھوڑے حوالے کردا پیا بس ماحول بن جا بے زمین علی بھائی جان فاطمہ اور عرش علی بطول ادم سونا بولیو سونی تائید کی تینے میں اگلا جملہ تیرے حوالے کرا کل کسے ذاکر دی نہیں کسے خطیب دی نہیں معصوم دا فرمان پڑھدا تیرے نام معصوم دے گل بندہ آیا اس کا مالک سلام بادشاہ کا میرا بھی سلام اس کا مالک یہ بتائے بطول کسے کہتے ہیں سچن بابا میرے لویکڑا بزرگ ذاکر دی گل ممبر تے کریے تے سیا داد دے دے تھکدے نہیں میں اپنے وارث دا فرمان کے پڑھدا بس میں جان دعا کریا بتول کسے کہتے ہیں سر اٹھانا بابا جڑے بندے میری گل قبول کر لئی اس جملے تے شاید ہون دا مقصد مکمل ہو جاوے بتول کسے کہتے ہیں معصوم بابا دی اٹھ پے جنت البقیع نو منہ کر کے درود و سلام تو بعد مالک مسکرا کے فرمایا سن جو رحیم کے لیے بھی رحیم ہو اسے بتول کہہ رہا اسے بطول کہتے ہیں اگر اتھائی میں نے جملہ یاد کرانا ہے اللہ درجات بلند کرے قبلہ اللہ مقامہ عزر سنزیدی صاحب دے انہوں نے فرمایا کہ اللہ دی پوری کہلات دے اندر جو لے دا سوا کہ انہوں نے رونو پہنچے مالک دے خلق کیتے ہوئے اس کل دے کل جہان دے اندر جس عزتدار بی بی نو نماز پڑھن واسطے وضو دی لوڑ نہ ہوئے اس کو بطول ہوئے چنگے لگ دے بندے جڑے مجلس شبیر کی زینت بن کے ابتدا دے وچ آغاز دے تھوڑا سونا ماحول بن گیا جس عزتدار بی بی نو نماز پڑھن واسطے وضو دی لوڑ نہ ہوئے
ਉਸਨੂੰ ਸ਼ਰੀਅਤ ਬਤੂਲ ਅੰਦਰ ਸੋਹਣੀ ਤਾਇਦ ਕੀਤੀ, ਥੋੜੀ ਸੋਹਣੀ ਤਵੱਜੋ ਹੋ ਗਈ। ਦੋ ਸਤਰਾਂ ਮੈਂ ਆਖਿਆ ਮੈਂ ਤਰੀਜਾ ਜੁਮਲਾ ਤੇਰੇ ਹਵਾਲੇ ਪੈ ਕਰਦਾ, ਸਾਰੂ ਠਾਣਾ ਮੱਖਣਾ ਵਾਲੀ ਦੇ ਗਿਰਦੋ ਨਿਭਾ ਲਿਆ। ਜਿਸ ਬੀਬੀ ਨੂੰ ਨਿਮਾਜ਼ ਪੜ੍ਹਨ ਵਾਸਤੇ ਵਜ਼ੂ ਦੀ ਲੋੜ ਨਾ ਹੋਵੇ ਉਸਨੂੰ ਬਤੂਲ ਆ ਦੇਣ। ਮੈਂ ਰਿਵਾਇਤ ਦੇ ਵਿੱਚ ਪੜ੍ਹਿਆ ਕਿ ਨਬੀਆਂ ਦੇ ਸੁਲਤਾਨ ਦੇ ਜ਼ਾਨੂ ਅਕਦਸ ਤੇ ਮਲੀਕਾ ਤੋਂ ਰੱਬ ਦਾ ਸਰ ਬੀਬੀ ਪਾਕ ਦਾ ਆਖਰੀ ਵਕਤ ਕਰੀ ਬਈ ਤੇ ਮਖਦੂਮਾ ਪੁੱਛਿਆ ਗੱਲ ਦੇ ਵਿੱਚ ਇੱਕ ਗੱਲ ਹੁੰਦੀ ਉਹ ਕਬੂਲ ਕਰਨਾ ਬਾਬਾ ਤੁਹਾਡੀ ਮਾਰਫਤ ਹੈ ਤੁਹਾਡੀ ਇਤਨੀ ਜਲਦੀ ਤੁਹਾਡੀ ਹੰਜ ਵਸ ਪਈ। ਮਾਲਕ ਇਹ ਦੱਸੋ ਸਰ ਉਠਾਣਾ, ਮਾਲਕ ਇਹ ਦੱਸੋ ਮੇਰੀ ਪੂਰੀ ਦੀ ਪੂਰੀ ਦੌਲਤ ਸਿਰੇ ਦੀਨ ਤੋਂ ਖਰਚ ਹੋ ਗਈ। ਹੁਣ ਅਗਲਾ ਜੁਮਲਾ ਨਬੀਆਂ ਦਾ ਸੁਲਤਾਨ ਆਖਿਆ ਮਲੀਕਾ ਤੋਂ ਰੱਬ ਮੇਰੇ ਤੇ ਨਾਰਾਜ਼ ਤੇ ਨਹੀਂ, ਤੂੰ ਸਭ ਕੁਝ ਦੀਨ ਤੇ ਲੁਟਾ ਕੇ ਇਸਲਾਮ ਪਾਲ ਕੇ ਮੇਰੇ ਹਵਾਲੇ ਕਰ ਚੱਲੀ, ਸਭ ਕੁਝ ਲੁਟਾ ਦਿੱਤਾ ਦੀਨ ਤੋਂ ਮੇਰੇ ਘਰੇ ਚ ਆਇਓ, ਦਰਖਤਾਂ ਦੇ ਸੁੱਕਿਆਂ ਪੱਤਿਆਂ ਤੇ ਗੁਜ਼ਾਰਾ ਔਰ ਫਾਕੇ ਕੱਟਣੇ ਪੈ ਗਏ। ਇੱਕ ਬੰਦਾ ਵੀ ਸਮਝ ਗਿਆ ਬਦਰ ਦੀ ਮਜਲਿਸ ਦਾ ਮਕਸਦ ਮੁਕੰਮਲ ਹੋ ਜਾਏਗਾ। ਔਰ ਜਾਸ਼ਿਰ ਤਵੱਜੋ ਫਰਮਾ ਗਏ, ਜਦੋਂ ਇਹੋ ਗੱਲ ਕੀਤੀ ਨਾਰਾਜ਼ ਤੇ ਲੋ ਇਹ ਤਕੀਏ ਦੀ ਟੇਕ ਲੈ ਕੇ ਬੀਬੀ ਪਾਕ ਉੱਠ ਬੈਠੇ, ਇਹ ਜੁਮਲਾ ਸਮਝਾਇਆ ਮਖਦੂਮਾ ਨਬੀਆਂ ਦੇ ਸੁਲਤਾਨ ਦੇ ਚਿਹਰਾ ਅਨਵਰ ਤੋਂ ਦੀਦ ਕਰਕੇ ਫਰਮਾਇਆ ਮੇਰਾ ਸਰਦਾਰ ਇਸ ਤੋਂ ਵੱਧ ਮੈਂ ਹੋਰ ਕੀ ਮੰਗਾਂ, ਅਮੀਰੇ ਅਮੀਰ ਅਲ ਮੋਮਿਨੀਨ ਮੇਰਾ ਸਰਦਾਰ ਹੈ। ਸਮਝੇ ਕਰੋ ਗੱਲ ਦੇ ਨਾਲ ਸਬਰ ਕੀਤਾ ਕਰੋ, ਅਮੀਰੇ ਅਮੀਰ ਅਲ ਮੋਮਿਨੀਨ ਮੇਰੇ ਵਾਸਤੇ ਪਾਕਿਸਤਾਨ ਦੀ ਸਾਰੀ ਦਾਦੇ ਤੁਹਾਡੀ ਮੁਸਕਾਨ ਹੈ ਬਾਬਾ ਸਰ ਉਠਾਣਾ, ਅਮੀਰੇ ਅਮੀਰ ਅਲ ਮੋਮਿਨੀਨ ਮੇਰਾ ਸਰਦਾਰ ਹੈ। ਨਹੀਂ ਖਦੀਜਾ ਮੈਂ ਪੁੱਛਦਾ ਪਿਆ ਮੇਰੇ ਤੇ ਰਿੜ ਤੇ ਨੇ, ਮੇਰੇ ਤੇ ਰਿੜ ਤੇ ਨੇ ਜੋ ਸਭ ਕੁਝ ਲੁਟਾ ਦਿੱਤੇ, ਕਿਤਨੇ ਬੰਦੇ ਤਾਇਦ ਕਰੋਗੇ, ਕਿਤਨੇ ਦੋਸਤਰ ਬਦਾ ਦਾ ਚਿਹਰਾ ਵੇਖੋਗੇ, ਮੈਂ ਨਹੀਂ ਜਾਣਦਾ। ਹੁਣ ਉਸੇ ਪਾਸ ਵੇਖਿਆ ਜਿਸ ਪਾਸੇ ਪੰਜ ਸਾਲਾਂ ਦੇ ਬਜ਼ਾਇਰ ਸੈਯਦਾ ਫਰਮਾਇਆ ਸੈਯਦਾ ਇਲਈਆ, ਬੀਬੀ ਨੂੰ ਕਰੀਬ ਬੁਲਾ ਕੇ ਸੱਜਾ ਹੱਥ ਚਾ ਕੇ ਦੀਨ ਦੇ ਸਿਰ ਤੇ ਰੱਖ ਕੇ ਖੱਬਾ ਵਾਰਸ ਅਲ ਵਧਾ ਕੇ ਦੀ, ਉਹ ਮੇਰਾ ਸਰਦਾਰ ਤੇਰੇ ਵਿਹੜੇ ਚ ਆ ਕੇ ਸੋਨਾ ਚਾਂਦੀ ਹਰ ਸ਼ੈ ਲੁਟਾ ਕੇ ਇੱਥੇ ਦਰਖਤਾਂ ਦੇ ਸੁੱਕੇ ਪੱਤੇ ਖਾ ਕੇ ਫਾਕੇ ਕਰਕੇ ਗੁਜ਼ਾਰਾ ਕਰਨਾ, ਔਰ ਬਾਤੇ ਬਿਨਾਏ ਲਾ ਇਲਾ ਦੀ ਮਾਂ ਦੀ ਮਾਂ ਬਣ ਜਾਣਾ, ਔਰ ਬਾਤ ਕੋਈ ਵੀ ਨਾ ਬੋਲੇ ਬੀਬੀ ਦਾ ਲਕਬ ਮੌਜੂਦ ਹੈ ਬਾਬਾ ਉਰਵਤੁਲ ਹੁਸਕਾ ਤੁਹਾਡੇ ਚੌਕ ਦੇ ਗਰਦਨ ਕਟਾ ਦੇਵਾਂ, ਬੀਬੀ ਦਾ ਲਕਬ ਹੀ ਕਲਮਾ ਤੂੰ ਤੈਯਬਾ। ਬੰਦੇ ਮੈਂ ਹੁਣ ਗਿਣੇ ਜੋ ਕਿਤਨੇ ਬੰਦੇ ਅਦਬ ਤੇ ਬੋਲ ਸਕਦੇ ਹੋ ਤੇ ਕਿਤਨੇ ਤੁਰ ਤੁਰ ਮਦਾ ਦਾ ਕਲਮਾ ਤੋਂ ਤੈਯਬਾ। ਬਾਬਾ ਤੁਹਾਡੀ ਦੁਆ ਦੀ ਪੇਜ ਤੇ ਅਗਲੀ ਸਤਰ ਅੱਖਰ ਮੈਂ ਵਰੀ ਹਵਾਲੇ ਕਰਾਂ, ਕਰੋ ਤੇ ਤੈਲ ਕਲਮਾ ਤੋਂ ਤੈਯਬਾ। ਬੀਬੀ ਦਾ ਅਗਲਾ ਲੱਗਾ ਵੀ ਰੂਹੇ ਲਾ ਇਲਾ, ਤੁਸੀਂ ਸੋਹਣਾ ਬੋਲੇ ਹੋ ਸੋਹਣੀ ਤਾਇਦ ਕੀਤੀ ਨੇ, ਜਿਹੜੇ ਹੱਥ ਉੱਠ ਗਏ ਹੁਣ ਮੈਂ ਮਿੰਬਰ ਦੀ ਆਵਾਜ਼ ਬਈ ਜਾਣੇ ਕਿ ਜੁਮਲਾ ਕਰਨ ਤੇ ਮਜਬੂਰ ਹਾਂ, ਹੱਦ ਹੋ ਗਈ ਬਾਬਾ, ਸਮਝਣਾ ਚਾਹੀਦਾ ਮਾਂ ਰੂਹੇ ਲਾ ਇਲਾ ਹੈ ਤਾਂ ਤੇ ਹੁਸੈਨ ਬਿਨਾਏ ਲਾ ਇਲਾ। ਕਈ ਬੰਦੇ ਦੁਆ ਕਰਨਗੇ, ਕਈ ਬੰਦੇ ਮਜ਼ਾ ਦਾ ਚਿਹਰਾ ਵੇਖਣਗੇ, ਲੇਕਿਨ ਜੁਮਲਾ ਆਦਾ ਜ਼ਰੂਰ ਆਵਾ ਵਧੀਆ। ਹੁਣ ਦਾ ਮਕਸਦ ਮੁਕੰਮਲ ਹੋ ਗਿਆ, ਇਤਨੀ ਸੋਹਣੀ ਨਾ ਤਾਇਦ ਕੀਤੀ, ਦੁਆ ਮਿਲ ਗਈ, ਕਾਫੀ ਮੇਰੇ ਵਾਸਤੇ। ਮੈਂ ਫਿਰ ਆਂਦਾ ਕੁਰਰਾ ਤੋ ਐਨ ਅਲ ਮੁਸਤਫਾ ਤਫਸੀਰ ਸੂਰਾ ਕੌਸਰ, ਥੋੜਾ ਜਿਹਾ ਜ਼ਬਾਨ ਹਰਕਤ ਹੀ ਗਏ, ਤਫਸੀਰ ਸੂਰਾ ਕੌਸਰ
تاویل سورہ رحمان، فاتحہ مبہلہ، اکیلۃ الرسلہ، یعنی محمد دی اکل دا نام بتول ہے۔ جڑے بندے دا اجے بھی حد نہیں اٹھیا، اگلے جملے تے میں ترکڑی لا کے بندے تولوں آ، جو کڑے بندے اک دی کسوٹی ہے میری اوقات تول دے تے کڑے میرے فکرے دے کردا دادا فکر دے اپنے مجمع تو بابا دی قیمت لے دیوے۔ اکیلا تو رسلا، یعنی محمد دی رسالت علی عقل دا نام بتول ہے۔ بھائی جڑے کہ جملہ اکھن تے مجبور ہو گیا، ایو کہ وجہ 1500 سال ہو گئے اللہ انہاں بندیاں دے گل وچ لعنت دا توف چ پوایا جنہاں محمد دی عقل تے شک کیتا ہے۔ مقصد مکمل ہو گیا، مولوی 4000 بڑا، لیکن اتنے 1700 آخر لگا۔ اللہ کرے سارے، میں روایت پڑھیا کہ جدو نبیاں دے سلطان دی جتی دا تسمہ ٹٹدا ہی، آقا گل پیغام نہیں لکھ دین کہ جدو جتی دا تسمہ بھجن ٹٹدا ہی تے نبیاں دے سلطان ادیان سلمان جی محبوب یزدان، میں فارسی چ نہیں پڑھیا جدو سارے پریشان، جی محبوب یزدان چھت نہ لگ لے جملے تے تھوڑے میرے میں دیداب لگے گی اور 70 دا قد پھر بھی بڑا ہے۔ سانو ٹھانا مکھن علی تے شریف اور جڑے بندے مخلص ہو کے شبیر دے ذکر بیٹھے ہوندے نال گل ہے، جی محبوب بھائی یزدان ٹھیک ہے، میری گل سن، اے جتی دا تسمہ ٹھیک کر بندے دے چار ان تے پھر فلاں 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 نال انہاں دا نقلی کوبر کوبر نواز دکل ہویا۔ میں ایتھے ایک جملہ پیانا بابا، نبیاں دے سلطان آکھنا سلمان جتی دا تسمہ ٹھیک کر، سلمان جتی دا تسمہ ٹھیک کرے۔ بھائی جڑے ایک دے 5-7 بندے رسول دے گواڈو اخلوتے تو نہ کہ مالک کدی ساتھ ہوئی خدمت خدمت لے لے کرو، ساتھ ہوئی خدمت خدمت کلوتا فرشتے ہاں گل رشتے وزن دی کرن لگا جے قبول کرو جے جھولیاں پھیلا کے خیرات منگو اور میرے لے کنا کدی ساتھ ہوئی خدمت خدمت لے لے کرو۔ زبانے وہی نال بولن والے محمد آکھیا چپ کر جاؤ، تو دی سارے پلیتوں میری جتی پا کے، سارے پلیتوں میری جتی پا کے، کوئی اور مجمع ہوتا تے جملے دی میں 20-25 منٹ سپیچ کر کے پھر جملہ دا ہاتھ ایتھے رکھ کے اگلی سطر تے کتنی تائر کتنی دعا کر سو میں نہیں جانتا، تجھے سارے پلیتوں میری جتی پا کے مولوی حیا نو ہاتھ مار کیوں چبلا تے تل گیا ہے، جنہ چبلا نو محمد جتی نو ہاتھ نہیں لاڑ دیندا، انہاں نے دھیاں دے رشتے دے شریفان تے لٹے گئے، لمبڑ نہ ہو جاوے اس واسطے میں گل طریقے کر کے کر لی جو میرا حصہ مکمل ہو جا۔ شریفان ممبر دا تجربہ موجود ہے، میرا پتہ لگتا ہے بابا فضائل دے عروج تے بندے ہون تے پیچھے ہٹدے ہیں، ایک منٹ لگ جاتا ہے ریاک دا موسم بدل گیا، تیرے دل میں کبرے حسین ہے، میں پاکستان دے ہر ممبر تے جتھے مالک نوکری واسطے گلیا میں آکھیا اے دا تعلق ذاکر دے پڑھن نال نہیں، دکھے پاسے علی دے رومال نال ہوندا، جڑی اک تھلے رومال آ جاوے حج دعا پڑھے، مہربانی دے خلوص نال حج دا بڑا تعلق ہوندا ہے، تھوڑی اک دی ہن جڑی گردی پئی ہے ایو تائی دے بھائی پرس دی مالک آئی بیٹھی، ایو تائی دے پرس دی مالک آئی بیٹھی، تر دھیاں عالم تاریخ جیو جیاں گزریاں جنہ پیواں دے نال اتنی محبت کیتی جو پیواں دے سا مکے نن تے دھیاں پہلے مک گئیاں،
ਸ਼ਰਮ ਨਹੀਂ ਆਉਂਦੀ ਉਹ ਬੰਦਾ ਵੈਣ ਕਰ ਲਵੇ ਬਾਬਾ ਚਾਚਾ ਮੈਂ ਪੜਦਾ ਪਿਆ ਤਰੇ ਧੀਆਂ ਬੁੱਢੜੇ ਬੰਦੇ ਮਜਲੇ ਤੇ ਬੈਠੇ ਆਲਮੇ ਤਰੀਕ ਜਿਹੋ ਦੀਆਂ ਗੁਜ਼ਰੀਆਂ ਜਿਹਨਾਂ ਪਿਓਾਂ ਦੇ ਨਾਲ ਇਤਨੀ ਮੁਹੱਬਤ ਕੀਤੀ ਪਿਓਾਂ ਦੇ ਸਾਹ ਮੁੱਕੇ ਨਾ ਧੀਆਂ ਪਹਿਲੇ ਮੁੱਕ ਗਈਆਂ ਮੈਂ ਧੀਆਂ ਗਿਣਾ ਤੇਰੀ ਅੱਖ ਚੂਹਾ ਜਿਹੜਾ ਹੈ ਖੁਸ਼ੀ ਬਾਬਾ ਪਹਿਲੇ ਦੀ ਪਾਕ ਮੁਹੰਮਦ ਦੀ ਜਿਹੜੇ ਹਾਜ਼ਰ ਨਾਜ਼ਰ ਦਾ ਅਕੀਦਾ ਰੱਖਦੇ ਉਹਦੇ ਵਾਸਤੇ ਗੱਲ ਪਿਆ ਕਰਨਾ ਮਦੀਨਾ ਉਹ ਸ਼ਹਿਰ ਏ ਭਲਾ ਹੋਵੇ ਭਾਈ ਜਾਨ ਮਦੀਨਾ ਉਹ ਸ਼ਹਿਰ ਏ ਜਿਸ ਸ਼ਹਿਰ ਦੇ ਵਿੱਚ ਮੁਸਲਮਾਨਾਂ ਹੱਸ ਹੱਸ ਕੇ ਬਤੂਲ ਨੂੰ ਮਾਰਿਆ ਜਿੰਦੀ ਆਏ ਨਹੀਂ ਨਿਕਲੀ ਉਸ ਬੰਦੇ ਨੂੰ ਸਮਝ ਨਹੀਂ ਆਈ ਜਾਂ ਮੈਂ ਉਹਦੇ ਕੰਨ ਤਾਈਂ ਗੱਲ ਨਹੀਂ ਅਪਣਾ ਸਕਿਆ ਮੁਸਲਮਾਨਾਂ ਹੱਸ ਹੱਸ ਕੇ ਬਤੂਲ ਨੂੰ ਮਾਰਿਆ ਜਿਹੜਾ ਨਿੰਦਰੇ ਚ ਉਹਦਾ ਮੁਕੱਦਰ ਏ ਆਪਣਾ ਬਾਬਾ ਤੇ ਰਾਹ ਪਿੰਨੀ ਬੈਠਾ ਹੈ ਮੈਂ ਦੋ ਜੁਮਲੇ ਆਖਦਾ ਪਹਿਲੀ ਧੀ ਪਾਕ ਮੁਹੰਮਦ ਦੀ ਫਿਰ ਅੱਖਾ ਬਾਬਾ ਪਹਿਲੀ ਧੀ ਪਾਕ ਮੁਹੰਮਦ ਦੀ ਦੂਜੀ ਧੀ ਲਾਹੌਰ ਦੀ ਮਲਕਾ ਦੀ ਜਿਹੜੇ ਪੁਰਾਣੇ ਬੰਦੇ ਸਮਝਣ ਵਾਲੇ ਬੈਠੇ ਦੋ ਮਿੰਟ ਦਾ ਮੁਕਦਮਾ ਤੇ ਇੱਕ ਵੈਣ ਕਰਾ ਪਾਕ ਮੁਹੰਮਦ ਦੀ ਨਾ ਜਿੰਦਾ ਹਮੀਦਾ ਪਿਓ ਦੇ ਨਾਲ ਇਤਨੀ ਮੁਹੱਬਤ ਆਈ ਔਰ ਇਸ ਬੱਚੀ ਕੋਲ ਫਿਰ ਛੁਪਾਇਆ ਗਿਆ ਵੀ ਤੇਰਾ ਬਾਬਾ ਕੂਫੇ ਗਿਆ ਨਾ ਦੱਸਿਆ ਗਿਆ ਜੋ ਪਿਓ ਖੁਸ ਗਏ ਜਿਹੜੇ ਧੀਆਂ ਲੈ ਬੈਠੇ ਹੋ ਜਦੋਂ ਕਰਬਲਾ ਦੇ ਟਿੱਬੇ ਦੇ ਉੱਤੇ ਨਾ ਕਰਬਲਾ ਦੇ ਟਿੱਬੇ ਦੇ ਉੱਤੇ ਹਾਂ ਜੋ ਬਹਿ ਜਾਣ ਕਰਬਲਾ ਦੇ ਟਿੱਬੇ ਦੇ ਉੱਤੇ ਹੁਸੈਨ ਦਾ ਸੋਹਣਾ ਪੁੱਤਰ ਅਲੀ ਅਕਬਰ ਲੱਥਾ ਹੈ ਨਾ ਤੇ ਮਸਤੂਰਾਂ ਦੌੜੀਆਂ ਤੇ ਕਰਬਲਾ ਦੀ ਜ਼ਮੀਨ ਹੱਲੀ ਉਹ ਲਿਸ ਬੱਚੀ ਪੁੱਛਿਆ ਮਾਂ ਤੂੰ ਲਾਹੌਰ ਦੇ ਮਲਕਾ ਤੂੰ ਹੈ ਅੰਮਾ ਜ਼ਮੀਨ ਕਿਉਂ ਪਈ ਹੱਲੀ ਤੇਰਾ ਜ਼ਹਿਨ ਹਾਜ਼ਰ ਨਹੀਂ ਹੈ ਤੂੰ ਆਸੇ ਪਾਸ ਦੇ ਸ਼ਿਕਾਰੇ ਰੋ ਕੇ ਦੀ ਤੇਰੇ ਬਿਰਾ ਕਬਰ ਨੂੰ ਬੰਛੀ ਲੱਗ ਗਈ ਹੈ ਤੁਸੀਂ ਤੇ ਰੋ ਪਏ ਹੋ ਹੱਕ ਬਣਦਾ ਹੀ ਭਾਈ ਜਾਨ ਉਹਦੇ ਦੌੜੇ ਆ ਜਿਹਦੇ ਅਕਬਰ ਦੀ ਲਾਸ਼ ਤੇ ਪਰਦੇਦਾਰ ਪੇ ਦੌੜਦੇ ਆ ਪੀਰ ਜੀ ਉਹਦੇ ਨਹੀਂ ਗਏ ਉਸ ਪਾਸੇ ਦੌੜੀਏ ਜਿਹਦੇ ਟਿੱਬਾ ਇਹਨਾਂ ਕੂਫੇ ਵੱਲ ਮੂੰਹ ਕਰਕੇ ਦੋਵੇਂ ਹੱਥ ਸਿਰ ਤੇ ਰੱਖ ਕੇ ਆਉਂਦੀ ਬਾਬਾ ਉਸ ਵੇਲੇ ਆਸੇ ਜਦੋਂ ਸਾਰੇ ਮਰੀ ਜਾਸਾ ਬੰਦੇ ਮੈਂ ਗਿਣ ਲਏ ਬਾਬਾ ਜੋ ਕਿਤਨੇ ਬੰਦੇ ਸ਼ਬੀਰ ਨੂੰ ਬੇਕਿਨਾਰਾ ਰੋਣ ਵਾਲੇ ਉਹ ਮਾਤਮ ਕਬੂਲ ਕਰੇ ਭਾਈ ਜਾਨ ਬਾਬਾ ਬਾਬਾ ਉਸ ਵੇਲੇ ਆਸੇ ਜਦੋਂ ਸਾਰੇ ਮਰੀ ਜਾ ਸਨ ਫਿਰ ਜਦੋਂ ਕੂਫੇ ਦੇ ਦਰ ਤੇ ਮਖਦੂਮਾ ਆਏ ਤੇ ਵੇਖਿਆ ਸਾਰੇ ਰਾਹ ਬਜ਼ੁਰਗ ਦਾ ਕਰੇਂਦੀ ਪੜਦੇ ਰਹੇ ਵਿਆਦੀ ਮੈਂ ਬਾਬੇ ਨਾਲ ਨਹੀਂ ਬੋਲਣਾ ਇਵੇਂ ਗੱਲ ਨੇ ਮਜ਼ਮੂਨ ਦੀਆਂ ਗੱਲਾਂ ਤੇਰੇ ਅੰਦਰ ਮੌਜੂਦ ਨੇ ਤੇ ਜਦੋਂ ਕੂਫੇ ਦੇ ਦਰ ਤੇ ਆਈ ਤੇ ਇੱਥੇ ਅਲੀ ਦੀ ਧੀ ਬੱਧੇ ਹੋਏ ਹੱਥਾਂ ਨਾਲ ਲੱਗਿਆ ਸਲਾਮ ਉਹ ਮੇਰਾ ਇਬਰਤ ਦਾ ਕੁੱਠ ਹੋਇਆ ਵੀਰਾਂ ਜਿਹੜੇ ਬੰਦੇ ਅਦਬ ਦਾ ਇਸ਼ਾਰਾ ਸਮਝਦੇ ਹੋਏ ਇਸ ਬੱਚੀ ਪੁੱਛਿਆ ਅੰਮਾ ਫਿਰਾ ਤੇ ਬੀਬੀ ਜ਼ੈਨਬ ਨੇ ਕਰਬਲਾ ਕੁੱਠੇ ਰਹੇ ਨਹੀਂ ਗੱਲ ਸਮਝੀਏ ਕੂਫੇ ਬੀਬੀ ਜ਼ੈਨਬ ਦਾ ਕਿਹੜਾ ਬਿਰਾ ਮਰੀ ਗਿਆ ਤੂੰ ਸੀਨੇ ਤੇ ਹੱਥ ਮਾਰਿਆ ਉਹਨੇ ਸਬਰ ਤੇ ਬੰਦ ਟੁੱਟੇ ਨਾ ਮਾਰੀ ਹਮੀਦਾ ਵੇਖ ਉਹ ਤੇਰੇ ਪਿਓ ਦਾ ਸਾਰੇ ਚਾਚਾ ਕਿਤਨਾ ਮਾਤਮ ਗੱਲ ਜੋਏ ਮਕਦੂਮਾ ਖਲੋਤੇ ਉੱਠ ਤੂੰ ਲੈ ਪਹਿਨੇ ਪਿਓ ਦੇ ਸਿਰ ਥੱਲੇ ਝੋਲੀ ਬਣਾ ਕੇ ਆਦੀ ਹੈ ਬਾਬਾ ਆਪ ਤੇ ਮਾਰਿਆ ਗਿਆ ਹੈ ਸਾਡਿਆ ਕੋਈ ਬਿਰਾਵਾਂ ਦਾ ਪਤਾ ਸਦਕੇ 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 ਮੈਂ ਹਰ ਇਲਾਕੇ ਦਾ ਰੋਣ ਦਾ ਆਪਣਾ ਮੇਲਾ ਆਪਣੀ ਤਬੀਅਤ ਮੈਂ ਤੇ ਦੋ ਗੱਲਾਂ ਪਿਆ ਕਰਦਾ ਜੇ ਤੇਰੀ ਸਮਰੇ ਜਾ ਜਾ ਵੜ ਤੇ ਮੈਂ ਗੁਰ ਲਾ ਕੇ ਵੈਰ ਚ ਕਰਾਂ ਬਹਾਨਾ ਹੁੰਦਾ ਹੈ ਬਾਬਾ ਤੂੰ ਆਪੇ ਰੋ ਪਾਉਂਦਾ ਇਸ ਇਲਾਕੇ ਦੇ ਸ਼ਰੀਫ ਵਸਕਿਓ ਤ੍ਰੀਜੀ ਧੀ ਇੱਥੇ ਤੇਰੀ ਹਾਇ ਨਿਕਲਣੀ ਚਾਹੀਦੀ ਤ੍ਰੀਜੀ ਧੀ ਬਾਦਸ਼ਾਹ ਹੁਸੈਨ ਅਗਲਾ ਜੁਮਲਾ ਆਖਾਂ ਬਾਬਰੀ ਦੋ ਰਿਸ਼ਤੇ ਇਨਸਾਨ ਨੂੰ ਚੋਖੇ ਪਿਆਰੇ ਹੁੰਦੇ ਅਦਬ ਨਾਲ ਜਿਹੜੇ ਬੰਦੇ ਸਮਝ ਆਉਂਦੇ ਹੋ ਦੋ ਰਿਸ਼ਤੇ ਇਨਸਾਨ ਨੂੰ ਚੋਖੇ ਮੈਂ ਮਿੰਬਰ ਤੇ ਖਲੋਤਾ ਚੋਖੇ ਤਰੀਕੇ ਨਾਲ ਯਾਨੀ ਜਿਹੜਾ ਮਜਮਾ ਮੁਸ਼ਕਲ ਰਿਵਾਇਤ ਸੁਣਦਾ ਹੈ ਉੱਥੇ ਮਜਬੂਰਨ ਪੜ੍ਹ ਲੈਂਦੀ ਔਰ ਮੈਂ ਇਹ ਗੱਲ ਭਾਈ ਅਬਾਸ ਨੂੰ ਸਿੱਖੀ ਹੈ ਜੋ ਇਹਨਾਂ ਮੇਰੀ ਇਸ ਗੱਲ ਤੇ ਸਲਾਹ ਕੀਤੀ ਹੈ ਕਰਾਚੀ ਤੁਹਾਨੂੰ ਯਾਦ ਹੋਵੇ ਮੈਂ ਸਖਤ ਨਹੀਂ ਪੜ੍ਹਨਾ ਚਾਹੀਦਾ ਆਜ਼ਾਦਾਰ ਦੇ ਦਿਲ ਦੇ ਕਪੜੇ ਹੁਸੈਨ ਹੈ ਹੁਸੈਨ ਤੇ ਜ਼ੈਨਬ ਆਵੇ ਤੇ ਰੋ ਪਾਉਂਦੇ ਆਓ ਮੈਂ ਇਸ਼ਾਰਾ ਕਰਦਾ ਜੇ ਤੁਹਾਡੀ ਸਮਝ ਚ ਆ ਜਾਵੇ ਦੋ ਰਿਸ਼ਤੇ ਭਾਈ ਜਾਨ ਇਨਸਾਨ ਨੂੰ ਚੋਖੇ ਪਿਆਰੇ ਹੁੰਦੇ ਨੇ ਇੱਕ ਧੀ ਹੈ ਇੱਕ ਭੈਣ ਹੈ ਬੰਦੇ ਆਸੇ ਪਾਸੇ ਜਿਹੜੇ ਵੇਖਣ ਉਹਦੇ ਨਾਲ ਗੱਲ ਨਹੀਂ ਜਿਹੜਾ ਸਭ ਤੇ ਮੁਕਾਣੀ ਬਣ ਕੇ ਬੈਠਿਆ ਅਗਰ ਇੱਕ ਧੀ ਹੈ ਇੱਕ ਭੈਣ ਹੈ ਤਾਰਫ ਕਰਾਵਾਂ ਬਾਬਾ ਜਿਹੜੀ 70 ਕਦਮਾਂ ਤੇ ਕੁਰਾਨ ਚਾਵੇ ਉਹ ਭੈਣ ਹੁੰਦੀ ਹੈ ਕਿਆ ਬਾਤ ਹੈ ਬੰਦੇ ਦੇ ਸਮਝਣ ਦੀ ਜਿਹੜੇ ਬੰਦੇ ਦੀ ਹਾਏ ਨਿਕਲ ਆਈ ਹੈ ਅਲੀ ਦੀ ਧੀਰਾ ਦੀ ਹੋਈ ਜਿਹੜੇ 70 ਕਦਮਾਂ ਤੇ ਕੁਰਾਨ ਚਾਵੇ ਉਹ ਭੈਣ ਹੁੰਦੀ ਹੈ ਤੇ ਜਿਹੜੀ ਵੱਲ ਵੱਲ ਪਿਓ ਦੀ ਗਰਦਨ ਤੇ ਗਰਦਨ ਰੱਖ ਕੇ ਆਖੇ ਰੱਲੇ ਮਾਰ ਸਦਕੇ ਬਾਬਾ ਸਦ
ਕਰਦਾ ਉਹਦਾ ਜੁਮਲਾ ਵਕਤ ਦੇ ਇਸ ਮੁਹੰਮਦ ਨਾਲ 6-7 ਮਿੰਟ ਵੇਖ ਮੇਰੇ ਪਾਸੇ ਮੈਂਬਰ ਖਾਲੀ ਕਰਾਂ ਬਾਬਾ ਵਕਤ ਦੇ ਇਸ ਮੁਹੰਮਦ ਨਾਲ ਵਕਤ ਦੀ ਬਤੂਲ ਨੂੰ ਪਤਾ ਕਿਤਨੀ ਮੁਹੱਬਤ ਆਈ ਇਤਨੀ ਮੁਹੱਬਤ ਆਈ ਦੋਨੋਂ ਮਸੂਮਾਂ ਦੇ ਲੱਥੇ ਰੱਤ ਪਿਓ ਦੀ ਗਰਦਾਂ ਨੇ ਚੁਰੜੀ ਮੈਂ ਗੱਲ ਕਰ ਲਈਏ ਘਰ ਜਾ ਕੇ ਸੋਚੀ ਸਹੀ ਮੱਖਣਾ ਲਿਆ ਲਿਆ ਜੋ ਮੈਂ ਕੀ ਆਖਿਆ ਦੋਨ ਭਾਈ ਜਾਨ ਜਵਾਨ ਤੇਰੀ ਅੱਖ ਰੰਗ ਨੀ ਆਈ ਅਰਮਾਨ ਪਿਆ ਲੱਗਦਾ ਹੱਥ ਬੰਦੇ ਹੋਏ ਵਜ੍ਹਾ ਦਾ ਪਤਾ ਹੈ ਇੱਕ ਵਾਅਦਾ ਹੋਇਆ ਕਰਬਲਾ ਦੇ ਡਿੱਬੇ ਤੇ ਕਿਹਦੇ ਨਾਲ ਵਕਤ ਦੀ ਬਤੂਲ ਕਾਫੀ ਹੈ ਜਾਂ ਸਿਰ ਵੀ ਰੱਖਾਂ ਨਹੀਂ ਸਮਝੀ ਚਾਚਾ ਉਹਦੇ ਨਾਲ ਵੱਧ ਕਿਹੜਾ ਕੀ ਲੈ ਜਿਹੜੇ ਬੰਦੇ ਸ਼ਬੀਰ ਨੂੰ ਬੇਕਿਨਾਰਾ ਰੋ ਸਕਦੇ ਹੋ ਚਾਚਾ ਤੇਰੇ ਮਾਤਮ ਤੋਂ ਸਦਕੇ ਪਰ ਜਵਾਬ ਸ਼ਰੀਫ ਪੁੱਛਦਾ ਪਿਆ ਕਾਫੀ ਹੈ ਜਾਂ ਸਰ ਵੀ ਰੱਖਾਂ ਗੱਲ ਸੁਣ ਲਵਿਆ ਬਾਬਾ ਰੋਣ ਤੇਰੇ ਮੁਕੰਦਰ ਦਾ ਹੱਥ ਨੱਪ ਕੇ ਨਾ ਮਖਦੂਮਾ ਚੁੰਮ ਕੇ ਆਖਿਆ ਜਿੰਨਾ ਹੱਥਾਂ ਪਰਦੇਸ ਵਿੱਚ ਮੇਰਾ ਇਤਨਾ ਹਯਾ ਕੀਤਾ ਹੈ ਚਾਚਾ ਮੈਂ ਵਾਅਦਾ ਪੇ ਕਰਦੀ ਹਾਂ ਤੇਰੇ ਮਾਸ਼ਰ ਤਾਈਂ ਬੁਲੰਦਰਾ ਸਣ ਭਾਵੇਂ ਮੈਨੂੰ ਆਪਣੇ ਮਾਸ਼ਰ ਤਾਈਂ ਬਣਵਾਣੇ ਪੈ ਗਏ ਚਲੋ ਜਿਹੜਾ ਸਮਰ ਗਿਆ ਉਹਦੀ ਹੰਜ ਲੁੜ ਪਈ ਹੈ ਮੈਂ ਬਿਸਮਿਲ੍ਲਾ ਕਰਾਂ ਜਵਾਨੀ ਹੋਵੇ ਤੁਹਾਡੀ ਮੈਂ ਕੁਰਬਾਨ ਹੋ ਜਾਵਾਂ ਤੇਰੇ ਮਾਸ਼ਰ ਤਾਈਂ ਬੁਲੰਦਰਾ ਸਣ ਭਾਵੇਂ ਮੈਨੂੰ ਆਪਣੇ ਬਣਵਾਣੇ ਪੈ ਗਏ ਮੁਲਕ ਦੇ ਮੈਂਬਰਾਂ ਤੇ ਇਸ ਜੁਮਲੇ ਤੇ ਮੇਰੇ ਹਿੱਸੇ ਦੀ ਮੁਕਾਨ ਬੜੀ ਹੋਈ ਰਿਹਾਇ ਕਰ ਸਕਦੇ ਹੋ ਇੱਥੇ ਗਾਜ਼ੀ ਦੇ ਵੈਣ ਬੁਲੰਦ ਹੋ ਗਏ ਫਰਮਾਇਆ ਵਕਤ ਦੀ ਬਤੂਲ ਐ ਤੇਰੇ ਕਦਮਾਂ ਤੇ ਹੱਥ ਰੱਖ ਕੇ ਵਾਅਦਾ ਪਿਆ ਕਰਨਾ ਤੇਰੇ ਹੱਥ ਰੱਸੀਆਂ ਪਾਉਣ ਤੋਂ ਪਹਿਲੇ ਮੈਂ ਆਪਣੇ ਕਟਵਾ ਦੇ ਸਾਂ ਚਲੋ ਭਾਈ ਰਾਜ਼ੀਆਂ ਜੀ ਦੀ ਹਾਇ ਨਿਕਲ ਆਈਏ ਅਲੀ ਦੀ ਧੀ ਰਾਜ਼ੀ ਹੋਣੇ ਮੈਂ ਆਪਣੇ ਤੇ ਚਾਚਾ ਲੱਖ ਵਾਰੀ ਅਲੀ ਦੀ ਧੀ ਤੁਹਾਡਾ ਮਾਤਮ ਕਬੂਲ ਕਰੇ ਹੁਣ ਸੋਹਣਾ ਰੋ ਪਿਓ ਮੈਂ ਆਪਣੇ ਕਟਵਾ ਦੇ ਸਾਂ ਮੇਰੇ ਹਿੱਸੇ ਦੀ ਮਜਲਸ ਬਾਬਾ ਇਹੋ ਵਾਅਦਾ ਕਰਕੇ ਤੁਰ ਪਏ ਤੇਰੀ ਹਾਇ ਨਿਕਲੀ ਗੱਲ ਅਲੀ ਦੀ ਧੀ ਸੁਣੀ ਬੇਗਾ ਦੀ ਬਾਜ਼ੂ ਕਟਵਾ ਸੀ ਰੁਕਦਾ ਪਿਆ ਹੁਣ ਕਿ ਜੁਮਲਾ ਆਖ ਦੇਵਾਂ ਜੋ ਤੁਹਾਡੀ ਅੱਖ ਦੀ ਹਨ ਦਾ ਇਤਰਾਮ ਏ ਬੀਬੀ ਪਾਕ ਫਰਮਾਇਆ ਹੁਸੈਨ ਜੋ ਗਾਜ਼ੀ ਆਖਿਆ ਉਹ ਹੋ ਜਾਣਾ ਹੈ ਮੈਂ ਆਲਮਾ ਗਹਿਰੇ ਮੌਲਮਾ ਜਾਣਦੀ ਹਾਂ ਤੂੰ ਅੱਬਾਸ ਦਾ ਲਾਸ਼ਾ ਚਾਹ ਕੇ ਨਹੀਂ ਲਿਆਉਣਾ ਮਿਹਰਬਾਨੀ ਕਰੀ ਗਾਜ਼ੀ ਦੇ ਬਾਜ਼ੂ ਲਈ ਆਵੀ ਹਰ ਬੰਦਾ ਨਹੀਂ ਸਮਝੇਗਾ ਜਿਹੜਾ ਸਮਝਿਆ ਉਹਦੀ ਮੁਕਾਨ ਹੋਏਗੀ ਬਾਬਾ ਇਹ ਗਾਜ਼ੀ ਦੇ ਬਾਜ਼ੂ ਲਈ ਆਵੀ ਸ਼ਬੀਰ ਆਦੇ ਭੈਣ ਕਰਨੇ ਕਿਆ ਹੈ ਆਲੀਆ ਮੂੰਹ ਤੇ ਪਿੱਟ ਕੇ ਆਦੀ ਗਾਜ਼ੀ ਦੇ ਬਾਜ਼ੂ ਸਾਹਮਣੇ ਰੱਖ ਕੇ ਮੈਂ ਆਪਣੀ ਚਾਦਰ ਦਾ ਜਨਾਜ਼ਾ ਪੜਨਾ ਹੈ ਬੰਦੇ ਤੇ ਸਮਝੇ ਹੀ ਨਹੀਂ ਗੱਲ ਮੇਰੇ ਗਾਜ਼ੀ ਦੀ 3 ਲੱਖ ਵਾਰੀ ਅੱਖਾਂ ਗਾਜ਼ੀ ਦੇ ਬਾਜ਼ੂ ਸਾਹਮਣੇ ਰੱਖ ਕੇ ਮੈਂ ਆਪਣੀ ਚਾਦਰ ਦਾ ਜਨਾਜ਼ਾ ਪੜਨਾ ਹੈ ਮੈਂ ਜਾਣਦੀ ਹਾਂ ਜਦੋਂ ਤੱਕ ਇਹ ਬਾਜ਼ੂ ਹੈ ਮੇਰੇ ਸਿਰ ਤੇ ਚਾਦਰ ਹੈ ਤੇ ਜਦੋਂ ਇਹ ਲਹਿ ਗਏ ਮਤ ਸਿਰ ਤੋਂ ਚਾਦਰ ਆਪੇ ਜ਼ਮੀਨ ਤੇ ਹਾਏ ਨਿਕਲਣੀ ਚਾਹੀਦੀ ਹੈ ਤੇਰੇ ਵੈਣ ਬੁਲੰਦ ਹੋਣੇ ਚਾਹੀਦੇ ਨੌਕਰਾਂ ਤੇਰਾ ਇਸ ਇਲਾਕੇ ਦੇ ਸ਼ਰੀਫ ਵਾਸੀਓ ਆ ਗਿਆ ਮੈਂ ਵੈਣ ਦੀ ਸਰਹੱਦ ਤੇ ਕੁਰਾਨ ਤੋਂ ਟੁਕੜੇ ਹੋਇਆ ਅਲੀ ਦੀਆਂ ਧੀਆਂ ਰੱਸੀਆਂ ਪਾ ਕੇ ਟੁਰ ਪਈਆਂ ਇਹ ਗੱਲ ਮੈਂ ਰੁਕ ਕੇ ਕਰਾਂ ਫਿਰ ਮੈਂ ਇੱਕ ਵੈਣ ਕਰਾਂ ਮੇਰੇ ਹਿੱਸੇ ਦੇ ਹੰਝੂ ਸੋਹਣੇ ਆ ਗਏ ਅਜ਼ਾਦਾਰਾਂ ਸ਼ੀਆਂ ਮਾਤਮੀਆਂ 36 ਸ਼ਹਿਰ ਆ ਅਦਮਲ ਜੁਮਲਾ ਤਾਂ 36 ਸ਼ਹਿਰ ਆ ਜਿਹੜੀ ਜਾ ਤੇ ਵੀ ਇਸ ਸੈਯਦ ਜ਼ਾਦੀ ਨੂੰ ਕੋਈ ਮੁਸਲਮਾਨ ਖੁਮਸ ਦਿੰਦਾ ਹੀ ਨਾ ਇਸ਼ਾਰਾ ਮੇਰਾ ਨਹੀਂ ਸਮਝਿਆ ਖੁਮਸ ਦਿੰਦਾ ਹੀ ਸੈਯਦ ਜ਼ਾਦੀ ਰੋਂਦੀ ਹੈ ਇਹ ਰੋਵੇ ਆ ਮੁੜ ਫਿਰਾ ਰੋਂਦਾ ਫਿਰਾ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੀ ਜੁਮਲਾ ਤੂੰ ਸਮਝ ਜਾਵੇ ਬਿਰਾ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੀ ਬਜ਼ਾਰੇ ਅਮੀਰੀਆਂ ਚ ਮੁਸਲਮਾਨਾਂ ਖੁਮਸ ਦਿੱਤਾ
ਮਸੂਮਾ ਰੋਣ ਲੱਗੀ। ਬਾਬਾ ਜੀ ਹੱਟ ਕੇ ਆਪਦ ਵੇਖਿਆ, ਉਥਾਂ ਹੀ ਹਿਚਕੀ ਬੰਦ ਕਰਕੇ ਹੱਥ ਬੰਨ ਕੇ ਆਦੀ ਰੋਵੀ ਨਾ, ਮੈਨੂੰ ਕਿਸੇ ਕੁਝ ਨਹੀਂ ਆਖਿਆ। ਹਾਏ ਉਹ ਮੈਂ ਕੁਰਬਾਨ ਹੋ ਜਾਵਾਂ, ਅੱਜ ਦੀ ਹਾਏ ਨਿਕਲ ਆਈ ਹੈ ਤੇਰੇ ਮਾਤਮ ਤੋਂ ਸਦਕੇ। ਆਪਦ ਰੋਵੀ ਨਾ, ਭਲਾ ਹੋਵੇ ਭਾਈ ਜੀ ਨੌਕਰਾ ਤੁਹਾਡਾ, ਆਪਦ ਰੋਵੀ ਨਾ, ਮੈਨੂੰ ਕਿਸੇ ਕੁਝ ਨਹੀਂ ਆਖਿਆ। ਸੱਜਾਦ ਮਿੱਟੀ ਤੇ ਬਹਿ ਗਿਆ ਤੇ ਰੋ ਰੋ ਕੇ ਆਂਦਾ, ਮਸੂਮਾ ਮੈਂ ਵੇਖਿਆ ਹੁਣੇ ਤੈਨੂੰ ਮੁਸਲਮਾਨ ਗੁੰਸ ਦਿੱਤਾ, ਹੁਣੇ ਮੁਸਲਮਾਨ ਤੈਨੂੰ ਝਿੜਕ ਦਿੱਤੀ ਹੈ, ਤੇ ਮਸੂਮਾ ਬੜ ਮਿਹਨਤ ਸਲੀਆਂ ਕਿਉਂ ਦੇਣੀ ਹੈ। ਵੀਰਾ ਦੇ ਗੱਲ ਦੇ ਵਿੱਚ ਭਾਈ ਪਾ ਕੇ ਆਦੀਏ, ਆਪਦ ਇਸ ਬਾਜ਼ਾਰ ਦੇ ਵਿੱਚ ਜੇ ਮੈਂ ਮਰ ਗਈ ਤੂੰ ਮੈਨੂੰ ਚਾਹ ਵੀ ਲਈ ਸੇ, ਮੇਰੀ ਕਬਰ ਵੀ ਬਣਾ ਲਈ ਸੇ, ਅੱਲਾ ਦੇ ਨਾਂ ਤੇ ਇਤਨਾ ਡਸਾ ਉਹ ਭੈਣ ਮਰ ਜਾਵੀ, ਜੇ ਤੂੰ ਮਰ ਗਈ ਆ ਤੇਰਾ ਮੈਲ ਕਿਵੇਂ ਜੈਸਾ, ਮੇਰੇ ਹੱਥ ਬਦਲਾ ਹੋਵੀ ਬਾਬਾ। ਕੋਸ਼ਿਸ਼ ਕਰਦਾ ਜੋ ਵਹਿਣ ਤੁਹਾਨੂੰ ਸੋਹਣਾ ਕਰਕੇ ਸਮਝਾ ਸਕਾ, ਨੂਰ ਮਾਲ ਉਹ ਲੱਗਾ ਜਿੰਦੀ ਛੱਦ ਕੋਈ ਨਹੀਂ। ਬਹੁ ਰੋਂਦੀ ਆਈ ਬਾਬੇ ਨੂੰ ਯਾਦ ਕਰਕੇ, ਲੱਭ ਗਿਆ ਸੱਜਾਦ ਨੂੰ ਪਿਓ ਦਾ ਸਰ ਹਾਂ ਦੇ ਨਾਲ ਲਾ ਕੇ ਟੁਰ ਪਿਆ। ਜ਼ਿੰਦਾਨ ਦੇ ਬੂਹੇ ਤੇ ਆਏ ਸ਼ਬੀਰ ਦੀਆਂ ਅੱਖਾਂ ਖੁੱਲੀਆਂ, ਉਲਟਾ ਵੇਖ ਕੇ ਆਦੇ ਉਹ ਸੱਜਾਦ ਬਾਬੇ ਦਾ ਸਲਾਮ ਹੋਵੀ। ਤੇਰੀ ਹਾਏ ਨਿਕਲੀਏ ਅਗਲਾ ਸਵਾਲ ਆਦੇ, ਮੇਰਾ ਚਣ ਬਜੜਾ 24 ਸਾਲਾਂ ਦੇ ਵਿਰ ਦਾੜੀ ਚਿੱਟੀ ਹੋ ਗਈ ਆਦੇ ਬਾਬਾ ਕਰਬਲਾ ਦੇ ਟਿੱਬੇ ਤੇ, ਤੇਰੀ ਵੀ ਦੇਹ ਗੱਲਾਂ ਦੇ ਵਿਰ ਚਿੱਟੀ ਹੋ ਗਈ ਆਈ। ਰੋ ਰੋ ਕੇ ਆਦੇ ਮੇਰਾ ਸੋਹਣਾ ਬਜੜਾ, ਤੇਰੀ ਹਾਏ ਨਿਕਲੀਏ ਪਿਓ ਦੇ ਮੂੰਹ ਤੇ ਮੂੰਹ ਰੱਖਿਆ ਦੇ ਬਾਬਾ, ਅਕਬਰ ਦੀ ਮਰਜ਼ੀ ਸੌਗੀ ਆਇਆ ਮਾਮਾ ਦੇ ਨਾਲ ਕਦੀ ਉਹ ਸਵਾਲਾ। ਸਦਕੇ ਬਾਬਾ, ਜਿਹੜਾ ਬੰਦਾ ਸੋਚਦਾ ਉਹ ਹੁਸੈਨ ਨੂੰ ਨਹੀਂ ਰੋ ਸਕਦਾ, ਇੱਕ ਮਰਜ਼ਲ ਕਰਦੇ ਉਹ ਬੁਲੰਦ ਜੋ ਮੈਂ ਵੇੜ ਕਰਾਂ। ਇਸ ਇਲਾਕੇ ਦੇ ਸ਼ਰੀਫ ਵਸੀਆਂ ਉਹ ਜ਼ਿੰਦਾਨ ਦੇ ਵਿੱਚ ਦਾਖਲ ਹੋਇਆ, 3 ਮਿੰਟ ਦੀ ਗਿਣ ਕੇ ਬਕਾਇਆ ਮਜਲਸ ਉੱਥੇ ਆਇਆ ਜਿੱਥੇ ਮਸੂਮਾ ਮਿੱਟੀ ਤੇ ਆਰਾਮ ਪੇ ਕਰਦੇ ਆਏ, ਸਿਰ ਵਧਾ ਕੇ ਆਦੇ ਜਾਗ ਮਸੂਮਾ ਬਾਬਾ ਮਿਲਣ ਆਈ। ਤੇਰੀ ਹਾਏ ਨਿਕਲੀਏ ਅੱਲਾ ਚਾਚਾ ਦੀ ਦਰਜਾਤ ਬੁਲੰਦ ਕਰੇ, ਕਿਬਲਾ ਗੁਲਾਮ ਬਾਲੋਦਗੀ ਮਰਹੂਮ ਦੇ ਉਹ ਪੜਦੇ ਆਉਂਦੇ ਆਇਆ ਅਜੀਬ ਕਿਸਮਤ ਦੇ ਪਿਓ ਤੇ ਦੀਦੀ ਜੇ ਧੀ ਪਿਓ ਨੂੰ ਮਿਲਣ ਗਈ ਤੇ ਪਿਓ ਦੀ ਮੁੱਕ ਗਈ, ਜੇ ਪਿਓ ਧੀ ਨੂੰ ਮਿਲਣ ਆਇਆ ਤੇ ਧੀ ਦੀ ਮਹਲਾ ਹੋਈ। ਬਾਬਾ ਤੇਰੇ ਮੂੰਹ ਦੇ ਮਾਤਮ ਤੋਂ ਸਦਕੇ ਅਲੀ ਦੀ ਧੀ ਰਾਜ਼ੀ ਹੋਵੀ। ਤਵਹੀਦ ਮੈਂ ਮੁਕਾ ਲਈ ਤੇ ਮੈਂ ਮਸਾਹਿਬ ਦੇ ਸਮੁੰਦਰ ਦੇ ਵਿੱਚ ਲਾਂਦਾ ਪਿਆ। ਇਸ ਇਲਾਕੇ ਵਾਲਿਓ ਤੇਰੀ ਹਾਏ ਨਿਕਲੀਏ ਐ ਪਿਓ ਦਾ ਸਰ ਚਾ ਕੇ ਸੀਨੇ ਦੇ ਉੱਤੇ ਰੱਖਿਆ ਆਂ ਦੇ ਨਾਲ ਲਾ ਕੇ ਪਹਿਲਾਂ ਵੇਣ ਕਰ ਗਿਆ ਦੀ। ਬਾਬਾ ਨੌਕਰਾਂ ਤੇਰਾ ਲੱਖ ਵਾਰੀ ਅੱਗਾਂ, ਜੇ ਧੀ ਪਿਓ ਨੂੰ ਮਿਲਣ ਗਈ ਤੇ ਪਿਓ ਦੀ ਮੁੱਕ ਗਈ, ਜੇ ਪਿਓ ਧੀ ਨੂੰ ਮਿਲਣ ਆਇਆ ਤੇ ਧੀ ਦੀ ਮੁੱਕ ਗਈ। ਉਹ ਮੱਖਣਾ ਲਿਆ ਲਿਆ ਸਿਰ ਹਾਂ ਦੇ ਨਾਲ ਲਾਇਆ ਪਹਿਲਾਂ ਵੇਣ ਕਰ ਗਿਆ ਦੀ। ਬਾਬਾ ਉਹ ਕੌਣ ਆਦਾ ਮੋਹਰ ਮੇਰੇ ਬੇਦਿਆਂ ਜੇ ਤੇਰੇ ਮੂੰਹ ਤੇ ਤਮਾਚਾ ਮਾਰਿਆ। ਅੱਲਾ ਮਾਤਮ ਕਬੂਲ ਕਰੀ, ਅੱਲਾ ਪੁਰਸਾ ਕਬੂਲ ਕਰੀ, ਹੁਣ ਸੋਹਣਾ ਰੋਂਦਾ ਲੱਖ ਵਾਰੀ। ਅਗਲਾ ਵੇਣ ਕਰ ਗਿਆ ਦੀ ਬਾਬਾ ਉਹ ਕੌਣ ਆ ਜਿਹੜਾ ਰੱਤ ਭਰਿਆ ਕੰਜਰ ਮੇਰੀ ਫੁੱਫੀ ਜ਼ੈਨਬ ਨੂੰ ਵੀ ਕਹਿੰਦਾ ਰਿਹਾ। ਅਗਲਾ ਵੇਣ ਕਰ ਗਿਆ ਦੀ ਬਾਬਾ ਉਹ ਕੌਣ ਆ ਜਿਹੜਾ ਤੇਰੇ ਸੀਨੇ ਤੇ ਚੜਿਆ। ਉਹ ਮਾਤਮੀ ਜਵਾਨਾਂ ਜਿਹੜੇ ਧੀਆਂ ਵਾਲੇ ਬੈਠੇ ਉਹ ਬੰਦੇ ਮੇਰੇ ਵੱਲ ਵੇਖੋ। ਬਾਬਾ ਜੀ ਹਰ ਬੰਦਾ ਜਾਣਦਾ ਪੇਕੇ ਘਰ ਦੇ ਵਿੱਚੋਂ 10 ਰੁਪਏ ਦੀ ਚੀਰ ਈਦ ਅਲੀ ਮਿਲੇ ਧੀ ਨੂੰ ਸਟੇ ਆਏ ਤੋਂ ਮੈਂ
ਮਿਹਨਤ ਪਿਆ ਕਰਨਾ ਚਾਚਾ ਨੇ ਲੱਗ ਵਾਰੀ ਗੁਰਮਤ ਜੀ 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 ਨੌਕਰਾ ਤੇਰਾ ਇਸ ਇਲਾਕੇ ਦੇ ਸ਼ਰੀਫ ਵਸੀਆਂ